ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦੱਸਾਂਗੇ ਸਵਰਾਜ ਪ੍ਰੋਟੈਕ 855 ਦੇ ਨਵੇਂ ਫੀਚਰ। ਇਹਦੇ ਵਿੱਚ ਤੁਹਾਨੂੰ ਮਿਲੇਗਾ ਕ੍ਰੌਪ ਫਿਟ ਐਡਜਸਟੇਬਲ ਹਿੱਸਾ ਜੋ ਕਿ 48 ਤੋਂ ਲੈ ਕੇ 60 ਇੰਚ ਤੱਕ ਐਡਜਸਟ ਹੋ ਸਕਦਾ ਹੈ। ਬੈਲੈਂਸ ਸਟੀਅਰਿੰਗ ਦਿੱਤਾ ਜਾਏਗਾ। ਨੂੰ ਕੰਫਰਟੇਬਲ ਪਲੇਟਫਾਰਮ, ਸਸਪੈਂਡਡ ਪੈਡਲਸ ਐਂਡ ਹੀਟ ਸ਼ੀਟ ਪ੍ਰੋਟੈਕਸ਼ਨ ਦਿੱਤੀ ਜਾਏਗੀ ਤਾਂ ਕਿ ਤੁਹਾਨੂੰ ਕੱਟਾ ਜਾਂ ਹੀਟ ਤੁਹਾਡੇ ਪੈਰਾਂ ਨੂੰ ਨਾ ਲੱਗੇ। ਤੁਹਾਨੂੰ ਕੰਪਨੀ ਵੱਲੋਂ ਨਵਾਂ ਰੰਗ ਦਿੱਤਾ ਜਾਏਗਾ ਜਿਹਦਾ ਨਾਮ ਹੈ ਟੈਂਗੋ ਰੈਡ ਤੇ ਮੈਟੈਲਿਕ ਸ਼ੇਡ ਵਿੱਚ ਹੈ ਤੇ ਸਭ ਤੋਂ ਲੌਂਗ ਲਾਸਟਿੰਗ ਕਲਰ ਹੈ ਜੋ ਅੱਜ ਤੱਕ ਤੁਹਾਡੇ ਟਰੈਕਟਰਸ ਵਿੱਚ ਅਵੇਲੇਬਲ ਹੋਏਗਾ। ਤੋਂ 70 ਲੀਟਰ ਦਾ ਫਾਈਬਰ ਫਿਊਲ ਟੈਂਕ ਦਿੱਤਾ ਜਾਏਗਾ। ਇਸ ਦਾ ਪਿਛਲਾ ਹਿੱਸਾ ਵੱਡਾ ਕਰ ਦਿੱਤਾ ਗਿਆ ਜੋ 963 ਤੇ 969 ਵਿੱਚ ਪਾਇਆ ਜਾਂਦਾ ਸੀ।